ਹੈਲੋ एवरीवन, ਅੱਜ ਆਪਾਂ ਬਣਾਵਾਂਗੇ ਚਿਕਨ ਕਰੀ। ਆਓ ਸ਼ੁਰੂ ਕਰੀਏ। ਇਹਦੇ ਲਈ ਸਭ ਤੋਂ ਪਹਿਲਾਂ ਮੈਂ ਪਿਆਜ਼ ਮੋٹے-ਮੋٹے ਟੁਕੜਿਆਂ 'ਚ ਕੱਟ ਲਿਆ ਸੀ, ਨਾਲ ਹੀ ਲਸਣ, ਅਦਰਕ ਤੇ ਤੇਲ ਗਰਮ ਹੋਣ ਤੇ ਮੈਂ ਉਹਦੇ ਵਿੱਚ ਜੀਰਾ, ਥੋੜੇ ਜਿਹੇ ਸੁੱਕਾ ਧਨੀਆ ਪਾਇਆ। ਪਿਆਜ਼ਾਂ ਨੂੰ ਚੰਗੀ ਤਰ੍ਹਾਂ 골ਡਨ ਬਰਾਊਨ ਹੋਣ ਤੇ ਇਹਦੇ ਵਿੱਚ ਮੈਂ ਟਮਾਟੋ ਪਿਊਰੀ ਪਾਈ। ਇਹ ਮੈਂ ਤਾਂ ਥੋੜਾ ਮੋਟਾ ਕੱਟਿਆ ਤਾਂ ਮੈਂ ਬਲੈਂਡ ਕਰਨਾ, ਇਸ ਲਈ ਮੈਂ ਥੋੜਾ ਮੋਟਾ ਕੱਟਿਆ ਵਾ। ਪਿਆਜ਼ਾਂ ਨੂੰ 골ਡਨ ਬਰਾਊਨ ਹੋਣ ਤੇ ਮੈਂ ਇਹਦੇ ਵਿੱਚ ਥੋੜੀ ਜਿਹੀ ਦੇਗੀ ਲਾਲ ਮਿਰਚ, ਨਮਕ ਤੇ ਥੋੜੀ ਜਿਹੀ ਹਲਦੀ ਐਡ ਕੀਤੀ। ਐਡ ਕਰਨ ਤੋਂ ਬਾਅਦ ਇਹਦੇ ਵਿੱਚ ਮੈਂ ਪਾਣੀ ਥੋੜਾ ਜਿਹਾ ਐਡ ਕੀਤਾ। 5 ਮਿੰਟਾਂ ਦੇ ਲਈ ਪਕਾਇਆ। ਇਧਰੋਂ ਮੈਂ ਚਿਕਨ ਪਹਿਲਾਂ ਹੀ ਮੈਰੀਨੇਟ ਕਰਕੇ ਰੱਖਿਆ ਹੋਇਆ। ਚਿਕਨ ਨੂੰ ਮੈਂ ਪਹਿਲਾਂ ਹੀ 15 ਮਿੰਟ ਮੈਰੀਨੇਟ ਕਰਕੇ ਰੱਖਿਆ ਹੋਇਆ ਸੀ ਤੇ ਇਧਰੋਂ ਆਪਣਾ ਮਸਾਲਾ ਬਣ ਕੇ ਰੈਡੀ ਹੈ। ਨਾਲ ਦੀ ਨਾਲ ਮੈਂ ਇਹਨੂੰ ਬੀਟ ਕੀਤਾ। ਇਹਦੇ ਵਿੱਚ ਮੈਂ ਥੋੜੀ ਜਿਹੀ ਕਰੀਮ ਐਡ ਕੀਤੀ। ਕਰੀਮ ਐਡ ਕਰਨ ਤੋਂ ਬਾਅਦ ਕੁਛ ਇਦਾਂ ਦੀ ਗ੍ਰੇਵੀ ਥਿਕ ਹੋਊਗੀ। ਕਰੀਮ ਦੇ ਨਾਲ ਮੈਂ ਥੋੜਾ ਜਿਹਾ ਇੱਥੇ ਪਾਣੀ ਵੀ ਐਡ ਕੀਤਾ ਗ੍ਰੇਵੀ ਦੇ ਵਿੱਚ ਤੇ ਉਧਰੋਂ ਆਪਣਾ ਤੇਲ ਪੂਰੀ ਤਰ੍ਹਾਂ ਗਰਮ ਹੋ ਗਿਆ। ਉਹਦੇ ਵਿੱਚ ਮੈਂ ਮੈਰੀਨੇਟ ਕੀਤਾ ਹੋਇਆ ਚਿਕਨ ਪਾਤਾ। ਚਿਕਨ ਨੂੰ ਮੈਂ ਜ਼ਿਆਦਾ ਫਰਾਈ ਨਹੀਂ ਕੀਤਾ, ਜਸਟ ਨੋਰਮਲ 2 ਮਿੰਟ ਹੀ ਫਰਾਈ ਕਰਨਾ ਵਾ। ਇਹ ਬਹੁਤ ਜਲਦੀ ਪੱਕ ਜਾਂਦਾ ਵਾ ਚਿਕਨ। ਫਰਾਈ ਕਰਨ ਤੋਂ ਬਾਅਦ ਨਾਲ ਦੀ ਨਾਲ ਆਪਣੀ ਗ੍ਰੇਵੀ ਬਣ ਕੇ ਰੈਡੀ ਹੈ। ਜਿਹੜਾ ਆਪਾਂ ਫਰਾਈ ਕੀਤਾ ਹੋਇਆ ਚਿਕਨ ਉਹ ਮੈਂ ਉਹਨੂੰ ਗ੍ਰੇਵੀ ਦੇ ਵਿੱਚ ਐਡ ਕਰਤਾ। ਦੇਖੋ ਕਿੰਨਾ ਸੋਹਣਾ ਬਣ ਕੇ ਰੈਡੀ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਪਲੀਜ਼ ਲਾਈਕ, ਸ਼ੇਅਰ, ਕਮੈਂਟ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਫੁੱਲ ਵੀਡੀਓ ਦੇਖਣ ਲਈ ਮੇਰੇ YouTube ਚੈਨਲ 'ਤੇ ਤੁਸੀਂ ਦੇਖ ਸਕਦੇ ਹੋ। ਮੇਰੇ YouTube ਚੈਨਲ ਦਾ ਨਾਮ ਹੈ ਗੁਰਜਸ ਕਿਚਨ। ਥੈਂਕ ਯੂ।